लड़की उसका पिता। अच्छा, वो ये दो ही चड्डी खड़ गए। अच्छा, बंब रख लाए उन्हें। अच्छा जी, मोरे इन्ना शेख बना लिया। अच्छा जी, शेख बना के बंब दे विच ठा ठा दी आवाज आ गई। अच्छा, तोप चलती है। अच्छा, फिर उत्थे जद मोर्चा टुटिया नहीं जी, फिर संत भुगतौर सिंह सिदर से पाला सिपाही। अच्छा जी, मोहरी का इन्हें कहा ये पिछले पासे तो दूनी कहते हैं साढ़े। अच्छा जी, ये पहाड़ों के बिचों ना बहुत तकड़ा बंदा। अच्छा जी, पिछले पासे तो हो के जब देखा पिछले तो उन्होंने बूहान खत्म कर दिया। अच्छा, पेची ने पे संत भुगतौर सिंह ने होर जो मोहर के संत भुगतौर सिंह कितने बीरोवाल का। बीरोवाल का था। अच्छा, मेहंदीपुर जी। एक एक पर्चा बनाओ। अच्छा, एक एक कुरबान थानू क्या इन्होंने इन्हें बुढ़िया नु। अच्छा, बुढ़िया नु बुढ़िया नु क्या। अच्छा, इन्होंने फिर सारे बना ले रेक ने। अच्छा, कोई चीज संताली तो पहला दी गल है जानकी जिदन हले बोलने थे। अच्छा, उदन दो चार दिन पहला। अच्छा, उदो पहला मुसलमाना ने दो लड़कियां साडे जट्टा ने एक मां एक धी। अच्छा, ब्याह के जिते साडा रविदास मंदिर है। अच्छा, तीन लेके गया बग्गू लालो दे लैके गया कुड़ी कहनी मां तू चली कहनी धीए बस तेरा मेरा इन्ना है। सत श्रीकाल आदाब नमस्ते, मैं थोड़ा छोटा भीर अजयपाल। अज साड़ी तलाश सानू लेके आई जी पिंड धौला जो कि बड़ा चौर च पैंदा आ। इन्हां बजुर्गों की दस सानू परमजीत भाई ने पाई है जिहड़े पिंड मोहरा तो आ जी। तो बाकी इन्होंने भी वह संताली अपनी अखी देखी हो ये भी संताली के गवाह है जी। बाकी साड़ी कोशिश तो यही रहती है जी कि ज़्यादा तो ज़्यादा बुजुर्ग कवर करिए, पर हुण बुजुर्ग है नहीं। बाकी हुण जो भी इन्हों इन्हों को उस वेले की सांझी वालता जो उस वेले की कतलो गारत हुई है थोड़े सामने रूबरू करते हैं जी। आज इंटरव्यू शुरू करते हैं। बापू जी सत श्रीकाल। सत श्रीकाल बापू जी, सानो पहले तो अपना नाम दसो। मेरे नाम सीताराम सानो उदित राम। अच्छा जी, ठीक है जी। सेहत चंगी है जी। हाँ जी, मेरी 85 साल की उम्र हो गई। ठीक है जी, सेहत मैं क्या चंगी है। हाँ जी चंगी, मैं साइकिल चला लैंदा जी। अच्छा ठीक है, चलो चंगी गल है। अच्छा बापू, जिहड़े आप पिंड बैठे पिंड भी दसो। पिंड मेरा धौला जी। धौल पिंड धौल। अच्छा जी, तहसील बड़ा चौड़। अच्छा जी, जिला नवा शहर। ठीक है जी, तो संताली तो पहला केड़ा सी। हुशियारपुर जी। अच्छा जी, ठीक है, पहला हुशियारपुर जिला सी। हाँ जी, ठीक है जी। तो फिर बापू जी धौला दे लागे लागे भी पिंड दस दियो माड़े जी। एक मोहरा जी। हाँ जी, उसके बाद बलोवाल सौंकड़ी जी, पद्दी जी, रूणो। अच्छा, योकिया जी, मंडियाणी जी, थोपिया जी, ये है जिते। ठीक है जी, माता जी बापू जी, अपना अपने ये सारे पिंड वा इन्हों बीत दे कह रहे, बीत का इलाका कह रहे, इन कंडी का इलाका सा, कंडी का इलाका कह रहे। अच्छा, तो बापू जी तुसी कहने संताली तुसी देखी हो अपनी। हाँ जी, ठीक है जी। तो जरा अपना धौल पिंड आ, इतने भी मुसलमान बरादरी पिंड प्योर हिंदू थे। अच्छा जी, जा एस सी थे ज्यादा। अच्छा, धर्मी ठीक, जट थे। अच्छा, सुखान हीर नाई। अच्छा जी, ਸਿੰਬਾ ਇੱਕ ਮੰਡਿਆਣੀ ਤੇ ਆਉਂਦਾ ਤਾ। ਅੱਛਾ ਜੀ, ਕੱਪੜੇ ਸਿੰਬਾ। ਤਾਂ ਹਿੰਦੂ ਕਿਹੜੀ ਬਰਾਦਰੀ ਸੀ? ਹਿੰਦੂ ਜਿਹੜੇ ਸੀਗੇ ਜੱਟ ਸੀਗੇ। ਅੱਛਾ, ਇੱਕ ਤਖਾਣ ਸੀਗੇ। ਅੱਛਾ ਜੀ, ਠੀਕ ਤੇ। ਅੱਛਾ ਜੀ, ਤੇ ਬਾਕੀ ਅਸੀਂ ਆ ਧਰਮੀ ਆ ਅਸੀਂ। ਠੀਕ ਹੈ ਜੀ, ਤਾਂ ਫਿਰ ਜਿਹੜੇ ਆਲੇ ਦੁਆਲੇ ਪਿੰਡ ਕਿਹੜਾ ਕਿਹੜਾ ਸੀਗਾ ਜਿੱਥੇ ਮੁਸਲਮਾਨ ਜ਼ਿਆਦਾ ਸੀ ਬਰਾਦਰੀ ਬੈਠੀ? ਮੋਹਰਾਂ ਸਾਰਾ ਪਿਓਰ। ਅੱਛਾ ਜੀ, ਉੱਥੇ ਥੋੜੇ ਜਿਹੇ ਅਸੀਂ ਕਰਦੇ। ਅੱਛਾ ਜੀ, ਉਹ ਵੀ ਚਾਰ ਪੰਜ। ਠੀਕ, ਮੰਡਿਆਣੀ ਜਿਹੜੇ ਤੇ ਉੱਥੇ ਲਲਾਰੀ ਤੇ। ਅੱਛਾ ਜੀ, ਰਾਜਪੂਤ ਜਿਹੜੇ ਸੀਗੇ ਉਹ ਹਿੰਦੂਏ ਤੇ ਜਿਹਨਾਂ ਨੂੰ ਰੰਗੜ ਕਹਿ ਲਓ। ਰੰਗੜ, ਅੱਛਾ ਰੰਗੜ ਰਾਜਪੂਤ। ਠੀਕ, ਬਲੋਵਾਲ ਸੌਂਕੜੀ ਵੀ ਇਹੀ। ਠੀਕ ਹੈ ਜੀ, ਤਾਂ ਆਖ ਲਿਆਣੇ ਵੀ ਬੈਠੇ? ਆਖ ਲਿਆਣੇ ਤੇਲੀ ਤੇ। ਅੱਛਾ, ਉੱਥੇ ਤੇਲੀ ਸੀਗੇ? ਹਾਂ, ਉਹਨੇ ਤੇਲ ਕੱਢਣਾ। ਠੀਕ ਹੈ ਜੀ, ਉਹਨਾਂ ਨੇ ਬੈਲ ਮੋਹਰੇ ਰੱਖੇ ਹੋਣੇ, ਅਸੀਂ ਆਪ ਤੇ ਲੈਣ ਜਾਂਦੇ ਤੇ ਕਿੰਨੇ ਤੇ। ਹਾਂ, ਅੱਛਾ ਜੀ, ਮੈਂ ਸਿਰ ਪਰ ਚੱਕ ਕੇ ਲਿਜਾਂਦਾ। ਠੀਕ ਹੈ ਜੀ, ਤੇਲ ਕੱਢਣਾ, ਤੇਲ ਕੁੱਪੇ ਬਣਾਏ ਉਹਦੇ। ਠੀਕ ਹੈ ਜੀ, ਉਹਨਾਂ ਨੇ ਲਾਹੌਰ ਵੇਚਣ ਜਾਣਾ। ਅੱਛਾ, ਊਂਟਾਂ ਪਰ ਲੱਗ। ਅੱਛਾ, ਐਨ ਤਗੜੇ ਤਗੜੇ ਤੇਲੀ ਸੀ ਫਿਰ? ਹਾਂ, ਤਗੜੇ ਤੇ। ਅੱਛਾ, ਠੀਕ ਹੈ ਜੀ, ਬਹੁਤ ਵੱਡੇ ਤੇ ਜੀ, ਤੇ ਬਾਹਰ ਚੱਲਦਾ ਤਾ ਲਾਹੌਰ। ਅੱਛਾ ਜੀ, ਤਾਂ ਫਿਰ ਜਦੋਂ ਸੰਤਾਲੀ ਜਿਹੜਾ ਤਾ। ਹਾਂ ਜੀ, ਪੱਤੀ ਵੀ ਮੁਸਲਮਾਨ ਰੰਗੜਾਂ ਦਾ ਪਿੰਡ। ਅੱਛਾ ਜੀ, ਜ਼ਿਆਦਾ ਉੱਥੇ ਇਹੀ ਬੈਠੇ ਸੀ? ਪੱਤੀ ਦੀ ਕਹਾਣੀ ਸਾਰੀ ਪੱਤੀ ਜਾਰੇ ਸਾਰੀ ਹੋਈ ਸੀ। ਹਾਂ ਜੀ, ਦੱਸਿਓ ਜੀ। ਪੱਦੀ ਦੀ ਇਹ ਗੱਲ ਹੋਈ, ਪੱਦੀ ਦਾ ਜਿਹੜਾ ਮੋਰਚਾ ਨਾ ਮਹਾਲੋਂ ਮੰਗਣ ਟੁੱਟਦਾ ਨਾ ਸੀ। ਅੱਛਾ ਜੀ,
ਉੱਥੇ ਇੱਕ ਸੂਬੇਦਾਰ ਰਿਟਾਇਰ ਹੋ ਕੇ ਆਇਆ। ਅੱਛਾ ਜੀ, ਮੁਸਲਮਾਨ? ਮੁਸਲਮਾਨ ਸੂਬੇਦਾਰ ਰਿਟਾਇਰ ਹੋ ਕੇ ਆਇਆ। ਕੀ ਨਾਂ ਸੀ ਜੀ ਉਹਨਾਂ ਦਾ? ਨਾਂ ਤਾਂ ਪਤਾ ਨਹੀਂ, ਰਹਿਮਾ ਅਲੀ ਤਾਂ ਇੱਦਾਂ ਦਾ ਨਾਂ। ਅੱਛਾ ਜੀ, ਰਹਿਮਦ ਅਲੀ। ਅੱਛਾ ਜੀ, ਉਹਦੀ ਲੜਕੀ ਜਿਹੜੀ ਸੀ ਉਹ ਨੌਜਵਾਨ ਸੀਗੀ ਜੀ। ਲੜਕੀ ਕਹਿਣ ਲੱਗੀ ਪਿਤਾ ਜੀ ਵੀ ਇਹ ਮੋਰਚਾ ਇਸ ਤਰ੍ਹਾਂ ਨਹੀਂ ਟੁੱਟਣਾ। ਅੱਛਾ ਜੀ, ਉਹ ਕਹਿੰਦਾ ਬੇਟੀ ਭਈ ਇਹ ਮੋਰਚਾ ਟੁੱਟੂ ਕਿੱਦਾਂ? ਹਾਂਜੀ, ਕਹਿੰਦੀ ਇਸ ਤਰ੍ਹਾਂ ਟੁੱਟਣਾ ਪਹਾੜੀ ਪੁਰ ਉਹਨੀ ਸਤੀਰੀ ਲੜੀ ਜਾਂ ਸਤੀਰੀਆਂ ਹੁੰਦੀਆਂ ਤੀਆਂ ਜੀ ਲੱਕੜ ਦੀਆਂ ਜੀ, ਉਹਨੀ ਲੁੱਕ ਜਾਂ ਲੁਕਾਲ ਖਿਲਾਰ। ਅੱਛਾ, ਆਪਣੇ ਲੜਕੀ ਦਾ ਪਿਤਾ। ਅੱਛਾ, ਉਹ ਇਹ ਦੋਹੀ ਸਾਡੀ ਖੜ ਗਏ। ਅੱਛਾ, ਬੰਬ ਰੱਖ ਲਿਆ ਉਹਨੇ। ਅੱਛਾ ਜੀ, ਮੂਹਰੇ ਇੰਨਾ ਸ਼ੇਖ ਬਣਾ ਲਿਆ। ਅੱਛਾ ਜੀ, ਸ਼ੇਖ ਬਣਾ ਕੇ ਬੰਬ ਦੇ ਵਿੱਚ ਠਾ ਠਾ ਦੀ ਆਵਾਜ਼ ਆਵੇ। ਅੱਛਾ, ਤੋਪ ਚੱਲਦੀ ਹੈ। ਅੱਛਾ, ਫਿਰ ਉੱਥੇ ਜਦ ਮੋਰਚਾ ਟੁੱਟਿਆ ਨਹੀਂ ਜੀ, ਫਿਰ ਸੰਤ ਬਖਤੌਰ ਸਿੰਘ ਸੀਗਾ ਸਿਪਾਲਾ ਸਿਪਾਹੀ। ਅੱਛਾ ਜੀ, ਮੋਹਰੀ ਦਾ ਜੀ ਇਹਨੇ ਕਿਹਾ ਇਹ ਪਿਛਲੇ ਪਾਸੇ ਤੇ ਦੂਣੀ ਕਹਿੰਦੇ ਆ ਸਾਡੇ। ਅੱਛਾ ਜੀ, ਇਹ ਪਹਾੜਾਂ ਦੇ ਵਿੱਚੋਂ ਨਾ ਬਹੁਤ ਤਕੜਾ ਬੰਦਾ। ਅੱਛਾ ਜੀ, ਪਿਛਲੇ ਪਾਸੇ ਤੇ ਹੋ ਕੇ ਜਾਂ ਦੇਖਿਆ ਪਿੱਛੇ ਤੇ ਉਹਨਾਂ ਨੇ ਬੂਹਾਂ ਨੂੰ ਖਤਮ ਕਰ ਦਿੱਤਾ। ਅੱਛਾ, ਪੇਟੀ ਨੂੰ? ਪੇਟੀ। ਅੱਛਾ, ਦੇਖੀ ਉਹ ਲੱਗ। ਅੱਛਾ, ਇਸ ਤਰ੍ਹਾਂ ਪੱਤੀ ਦਾ ਮੋਰਚਾ ਟੁੱਟਿਆ। ਅੱਛਾ ਜੀ, ਠੀਕ ਆ, ਯਾਨੀ ਕਿ ਮੋਰਚਾ ਤਕੜਾ ਸੀ। ਬਹੁਤ ਤਕੜਾ ਸੀ। ਅੱਛਾ ਜੀ, ਜਿਹੜਾ ਤੇਲੀਆਂ ਦਾ ਪਿੰਡ ਸੀਗਾ ਆਗ ਲਿਆਣਾ ਜੀ, ਆਗ ਲਿਆਣੇ ਉਹ ਤੇਲ ਕੱਢਦੇ ਤੇ ਜੱਟ ਹੱਥ ਰਹਿੰਦੇ ਜੀ। ਜੱਟ ਕਹਿਣ ਲੱਗੇ ਕਿ ਸਾਨੂੰ ਤੇਲ ਕੌਣ ਦੋ? ਅੱਛਾ, ਰਾਤ ਉਹ ਰਾਤ। ਅੱਛਾ ਜੀ, ਉਹਨਾਂ ਨੂੰ ਬਣ ਚ ਜੰਗਲ ਦੀ ਪਈ, ਉਹਨਾਂ ਨੂੰ ਜੰਗਲ 'ਚ। ਅੱਛਾ, ਕੋਲੇ ਹੀ ਇੱਥੇ? ਹਾਂਜੀ ਹਾਂਜੀ, ਜੰਗਲ 'ਚ ਭੇਜ ਦਿੱਤਾ। ਜੰਗਲ 'ਚ ਉਹਨਾਂ ਨੇ ਫਿਰ ਜਿਹੜਾ ਕਾਫਲਾ ਤਾ ਨਾ ਜੀ ਪੱਤੀ ਦਾ ਮਾਰਿਆ ਤਾਂ ਨਹੀਂ ਹੈਗਾ। ਅੱਛਾ, ਉਹਨਾਂ ਕੋਲ ਗੱਡੇ ਤੇ ਉਹਨਾਂ ਦੇ ਵਿੱਚ ਰਲ ਗਏ। ਅੱਛਾ, ਫਿਰ ਜੀਨੇ ਪਤਾ ਨਹੀਂ ਕਹਾਂ ਮਾਰੇ। ਤੁਹਾਡੇ ਇੱਥੇ ਕੈਂਪ ਕਿੱਥੇ ਬੱਦੀ ਲੱਗਾ ਸੀਗਾ? ਪਹਿਲਾਂ ਬੱਦੀ ਲੱਗਿਆ, ਫਿਰ ਬੜਾ ਚੌਰ ਥਾਣੇ ਦੇ ਮੂਹਰੇ ਲੱਗਿਆ। ਅੱਛਾ, ਇਹ ਮੈਂ ਖੁਦ ਦੇਖਿਆ। ਠੀਕ ਹੈ ਜੀ, ਤਾਂ ਫਿਰ ਬਾਪੂ ਜੀ ਤੁਸੀਂ ਦੱਸਦੇ ਹਾਂ ਕਿ ਚਲੋ ਤੁਸੀਂ ਪਿੰਡਾਂ 'ਚ ਵੀ ਜਾਂਦੇ ਰਹੇ ਤੇਲ ਲੈਣ ਜਾਂ ਹੋਰ, ਫਿਰ ਰਹਿਣੀ ਸਹਿਣੀ ਕਿੱਦਾਂ ਦੀ ਸੀ ਆਪਸ ਦੇ ਵਿੱਚ? ਰਹਿਣੀ ਜੇ ਰਹਿਣੀ ਸਹਿਣੀ ਦੀ ਪੁੱਛੋ, ਹਾਂਜੀ ਤੁਸੀਂ ਦੇਖ ਕੇ ਤੁਸੀਂ ਹੈਰਾਨ ਰਹਿ ਲਓ ਜੀ। ਮੈਂ ਦੋ ਜਮਾਤਾਂ ਉਰਦੂ ਦੀਆਂ ਪੜ੍ਹਿਆ। ਅੱਛਾ ਜੀ, ਕਿੱਥੇ ਪੜ੍ਹੇ? ਕਿਹੜੇ ਸਕੂਲ? ਥੋਪੀਏ। ਅੱਛਾ, ਥੋਪੀਏ ਸੀ ਸਕੂਲ ਦਾ? ਜਿਹੜਾ ਮਾਸਟਰ ਦਾ ਨਾਂ ਤਾ ਉਹਦਾ ਨਾਂ ਰਹਿਮਤ ਅਲੀ ਦਾ। ਰਹਿਮਤ ਅਲੀ? ਹਾਂ। ਅੱਛਾ, ਜਿਹੜਾ ਸਾਡੇ ਇੱਥੇ ਪਟਵਾਰ ਖਾਨਾ ਦਾ ਜੀ ਉਹਨੂੰ ਨਸੀਬ ਚੰਦ ਦੇਸੀ ਦਾ ਗੁੱਜਰ ਦਾ। ਅੱਛਾ, ਕੀ ਅਸੀਂ ਬੁੜੇ ਗੱਲਾਂ ਕਰਦੇ ਰਹਿੰਦੇ ਜੀ ਜੀ, ਸਾਨੂੰ ਪਤਾ ਲੱਗ ਗਿਆ। ਠੀਕ ਆ, ਇੱਥੇ ਦੋ ਜਮਾਤਾਂ ਪੜ੍ਹਨ ਤੋਂ ਬਾਅਦ ਮੈਂ 8 ਕਰੀਆਂ। ਅੱਛਾ, ਫਿਰ ਬੜਾ ਜ਼ੋਰ ਪੜਿਆ ਥੋੜ੍ਹਾ ਜਿਹਾ ਪੜ੍ਹਨ ਤੋਂ ਬਾਅਦ। ਮਾਸਟਰ ਜਿਹੜੇ ਤੇ ਰਹਿਣੀ ਸਹਿਣੀ ਜੀ ਜੀ, ਅਸੀਂ ਆ ਜਿਹੜਾ ਕੱਛਾ ਨਾ ਥੱਲੇ ਪਾਉਂਦੇ ਜੀ ਜੀ, ਹਾਂਜੀ ਇੱਕ ਕੱਛਾ ਜੀ, ਇੱਕ ਕਮੀਜ਼। ਹਾਂਜੀ, ਬੁੜੀਆਂ ਨੂੰ ਕਹਿਣਾ ਵੀ ਕੱਪੜੇ ਧੋ ਜਾਓ। ਅੱਛਾ, ਬੁੜੀਆਂ ਨੇ ਕਹਿਣਾ ਸਾਬਣ ਨਹੀਂ। ਅੱਛਾ, ਗਰੀਬੀ ਹਾਲਾਤ ਹੁਣ ਤੁਸੀਂ ਸੁਣ ਰਹੇ ਜੀ ਜੀ, ਉਹਨੀ ਆ ਜਿਹੜੀ ਸਵਾਹ ਹੈ ਨਾ ਲੱਕੜੀ ਦੀ, ਅਸੀਂ ਕੋਲਾ ਬਣਾਉਣਾ। ਹਾਂਜੀ, ਇਹਨੂੰ ਪਾਣੀ 'ਚ ਉਬਾਲ ਲੈਣਾ। ਅੱਛਾ, ਇਹਨੂੰ ਮੇਰੇ ਭਰਾ ਨੂੰ ਸਾਰਾ ਪਤਾ ਹੋਵੇ ਜੀ, ਇਹ ਤਾਂ ਬੜਾ ਹੋ ਗਿਆ। ਬਾਪੂ ਜੀ ਜਿਹੜੇ ਨਾਲ ਜਿੱਦਾਂ ਤੁਸੀਂ ਪੜ੍ਹਦੇ ਰਹੇ ਆ, ਜਿਹੜੇ ਨਾਲ ਮੁੰਡੇ ਪੜ੍ਹਦੇ ਉਹਨਾਂ ਨਾਮ ਵੀ ਚੇਤਾ? ਸਾਰਿਆਂ ਦੇ ਚੇਤੇ ਸਾਨੂੰ ਦੱਸੋ। ਮੇਰੇ ਨਾਲ ਇੱਕ ਟੱਪਰੀਆਂ ਦਾ ਜਗਦੀਸ਼ ਦਾ। ਅੱਛਾ ਜੀ, ਸਾਡੀ ਬਰਾਦਰੀ ਦਾ। ਅੱਛਾ ਜੀ, ਇੱਕ ਸੰਤ ਰਾਮ ਦਾ। ਅੱਛਾ, ਇੱਕ ਜਗਿੰਦਰ ਦਾ, ਉਹਦੀ ਡੈਥ ਹੋ ਗਈ। ਅੱਛਾ ਜੀ, ਇੱਕ ਰਾਮ ਲਾਲ ਦਾ, ਉਹਦੀ ਵੀ ਡੈਥ ਹੋ ਗਈ। ਅੱਛਾ, ਤਾਂ ਮੁਸਲਮਾਨਾਂ 'ਚੋਂ ਵੀ ਮੁੰਡੇ ਪੜ੍ਹਦੇ ਸੀ? ਮੁਸਲਮਾਨਾਂ 'ਚੋਂ ਮੁੰਡੇ ਮਰਾਸੀਆਂ ਦਾ ਤਾ। ਕੀ ਨਾਂ ਸੀ? ਉਹਦਾ ਨਾਂ ਬਖਸ਼ ਅਲੀ ਦਾ। ਅੱਛਾ, ਉਹ ਕਿੱਥੇ ਦਾ ਸੀ? ਥੋਪੀਏ ਦਾ ਮਰਾਸੀ। ਅੱਛਾ, ਥੋਪੀਏ ਦੇ। ਅੱਛਾ, ਮਰਾਸੀ ਰਹਿੰਦੇ ਤੇ ਥੋਪੀਏ ਦੇ ਬਾਜੀ ਵਾਲੇ ਵੀ ਮਸ਼ਹੂਰ ਹੁੰਦੇ? ਹਾਂਜੀ, ਕੀ ਨਾਂ ਸੀ? ਥੋਪੀਏ ਬਾਜੇ ਵਾਲੇ ਜੈਨਪੁਰ ਦੇ ਤੇ। ਜੈਨਪੁਰ ਦੇ ਤਾਂ ਹੈਗੇ, ਥੋਪੀਏ ਦੇ ਵੀ ਮੈਂ ਲੱਗਦਾ। ਥੋਪੀਏ ਦੇ ਤਾਂ ਹੈਗੇ ਤਾਂ ਸਹੀ ਤੇ। ਹਾਂਜੀ, ਪਰ ਇਹ ਉਹਨਾਂ ਦੇ ਨਾਲ ਮਿਲਦੇ ਤੇ। ਅੱਛਾ, ਜੈਨਪੁਰੀਆਂ ਨਾਲ ਮਿਲਦੇ ਸੀ? ਜੈਨਪੁਰੀ ਬੈਂਡ ਦੇ ਰਿਸ਼ਤੇਦਾਰ? ਅੱਛਾ, ਜੈਨਪੁਰੀ ਬੈਂਡ ਤਾਂ ਸਾਡੇ ਹੁਣ ਵੀ ਬਹੁਤ ਮਸ਼ਹੂਰ ਆ, ਨਵੇਂ ਸ਼ਹਿਰ ਬਹੁਤ ਤਕੜਾ ਆ। ਇਹ ਉਹਨਾਂ ਦੇ ਨਾਲ ਉਹਨਾਂ ਦੇ ਲਿੰਕ ਤੇ ਰਿਸ਼ਤੇਦਾਰ ਦੇ। ਅੱਛਾ, ਜੈਨਪੁਰੀ ਬੈਂਡ ਵਾਲੇ। ਠੀਕ ਹੈ ਜੀ, ਮੈਨੂੰ ਮਾਸਟਰ ਜੀ ਨੇ ਦੱਸਿਆ ਕਿ ਜੈਨਪੁਰੀ ਵਕਤੇ ਆਪਣੇ ਥੋਪੀਏ ਦੇ ਬਾਜੀ ਵਾਲੇ ਬਹੁਤ ਮਸ਼ਹੂਰ। ਬਾਜੀ ਵਾਲੇ ਮਸ਼ਹੂਰ ਤੇ ਜਿਹੜਾ ਮੋਹਰੀ ਤਾ ਨਾ, ਮੋਹਰੀ ਥੋਪੀਏ ਦਾ ਤਾ। ਠੀਕ ਹੈ ਜੀ, ਥੋਪੀਏ ਦਾ ਤਾ। ਅੱਛਾ, ਅਸੀਂ ਪੜ੍ਹਨ ਜਾਣਾ, ਉਹ ਨਹੀਂ ਸੁੱਤੇ ਪਿਆ ਹੁਣ। ਅੱਛਾ, ਠੀਕ। ਫਿਰ ਆਹ ਮਹੀਨਾ ਜਿਹੜਾ ਨੌਵੀਂ ਦਾ ਪਿੱਛੇ
ਕਾਰਾਂ ਹੁੰਦੀਆਂ ਨਾ ਨੌਵੀਂ, ਹਾਂਜੀ ਅੱਠਵੀਂ, ਹਾਂਜੀ ਹਾਂਜੀ, ਉਹਨਾਂ ਟਾਈਮਾਂ 'ਚ ਗਰਮੀ ਬਹੁਤ ਹੁੰਦੀ ਹੈ ਜੀ, ਉਹਨੇ ਰਜਾਈਆਂ ਲੈ ਕੇ ਪੈਣਾ ਜੇ ਉਹਨਾਂ ਦੇ ਠੰਡ ਹੁੰਦੀ ਵੱਲ, ਉਹ ਕਹਿੰਦੇ ਸਾਨੂੰ ਨੌਵੀਂ ਬੁਰਾ ਕੇ ਠੰਡ ਲੱਗਣ ਲੱਗ ਪੈਂਦੀ ਹੈ, ਰਜਾਈ ਲੈਣੀ ਉੱਧਰ ਰਜਾਈ ਲੈਣੀ ਠੰਡ ਜ਼ਿਆਦਾ ਲੱਗਦੀ ਠੀਕ ਹੈ ਜੀ। ਤਾਂ ਫਿਰ ਬਾਪੂ ਜੀ ਉਹਨਾਂ ਦੀ ਜਿਹੜੀ ਜਿੱਦਾਂ ਚੂਈ ਦਾਦੇ ਮੈਣ ਵਾਲੇ ਮਰਾਸੀ, ਹਾਂਜੀ ਉਹਨਾਂ ਦੀ ਦਾਦੀ ਸੀ, ਇਹਨੇ ਤਾਂ ਦੇਖੇ ਮਗਰੋਂ ਬੇਰੀਆਂ ਤਾਂ ਮਗਰੋਂ ਵੱਢੀਆਂ ਜੀ, ਉਹ ਉੱਥੇ ਬੁੜੀ ਆਉਂਦੀ ਹੁੰਦੀ ਸੀ, ਉਹਦੇ ਨਾਲ ਰਹਿਮਾ ਤਾਂ ਅੱਛਾ ਜੀ, ਅਸੀਂ ਬੇਰ ਜੋਗਣ ਜਾਂਦੇ ਹੁੰਦੇ ਸੀ ਠੀਕ, ਪਹਿਰਾਵਾ ਜਿਹੜਾ ਸੀਗਾ ਸਾਡਾ ਕੱਚਾ ਤਾਂ ਜੀ, ਪੈਰਾਂ ਤੇ ਨੰਗੀ, ਅੱਛਾ ਜੀ, ਸਿਰ ਪਰ ਕੋਈ ਨੀ, ਫੱਟੀ ਜਿਹੜੀ ਸੀਗੀ ਸਾਨੂੰ ਗੱਜਣੀ ਨਾ ਸਮਝਦੀ, ਅੱਛਾ ਠੀਕ ਹੈ, ਅਸੀਂ ਗੋਲੂ ਜਿਹੜਾ ਫੇਰਦੀਆਂ ਤੀਵੀਆਂ ਕੰਧਾਂ ਨੂੰ ਜੀ ਜੀ, ਉਹਦੇ ਨਾਲ ਅਸੀਂ ਦੇਖਦੇ ਫੱਟੀ ਬੋਚਣੀ ਹੈ, ਹਾਂ ਫੱਟੀ ਉਹਦੇ ਨਾਲ ਧੋਣੀ ਧੋਣੀ, ਫੇਰ ਤਵਾ ਪੁੱਠਾ ਕਰਨਾ, ਉਹਦੇ ਵਿੱਚ ਸਾਨੂੰ ਗੂੰਦ ਵੀ ਨਾ ਮਿਲਦਾ, ਅੱਛਾ ਅਸੀਂ ਗੁੜੇ ਪਾ ਲੈਣਾ, ਅੱਛਾ ਗੁੜ ਪਾ ਕੇ ਉਸ ਘੋਟਣੇ ਦੇ ਨਾਲ ਰਗੜ ਕੇ ਜੀ ਚਾਹੀ 'ਚ ਪਾਉਣਾ ਠੀਕ ਹੈ, ਫਿਰ ਜ਼ਿਆਦਾ ਅਸੀਂ ਲਿਖਣਾ ਨਾ ਜਿਹੜੇ ਉੱਦਾਂ ਦੇ ਬੰਦੇ ਤੇ ਉਹਨੀ ਤਾਂ ਆਪਣੇ ਪੂੜੇ ਲੈ ਲੈਣੇ, ਅੱਛਾ ਜੀ, ਸਾਡੀਆਂ ਫੱਟੀਆਂ ਪਰ ਮੱਖੀਆਂ ਬਹਿ ਜਾਣੀਆਂ ਕਿ ਮਿੱਠਾ ਜੋ ਜੀ ਜੀ ਜੀ, ਫਿਰ ਸਾਨੂੰ ਪਿਲਸਣ ਨਾ ਮਿਲਦੀ, ਅੱਛਾ ਜੀ, ਅਸੀਂ ਰੇਲ ਕੋਲੇ ਆ ਜਿਹੜੇ ਪੱਥਰਾਂ ਦੇ ਚੱਲਦੇ, ਹਾਂਜੀ ਹਾਂਜੀ, ਪੱਠਿਆਂ ਪਰ ਜੀ ਉਹਦੇ ਨਾਲ ਲੀਕਾਂ ਆ ਬਣ, ਅੱਛਾ ਜਾਂ ਕੋਲੇ ਆ ਬਣ ਜੀ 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 ਠੀਕ ਹੈ। ਬਾਕੀ ਜਿਹੜੀ ਖਾਣ ਪੀਣ ਦੀ ਗੱਲ ਹੈ, ਹਾਂਜੀ, ਖਾਣ ਪੀਣ ਨੂੰ ਸਾਡੇ ਇਲਾਕੇ 'ਚ ਕੰਢੀ 'ਚ, ਹਾਂਜੀ, ਜਿਹੜਾ ਪਹਾੜੀ ਆ ਸਾਡੇ ਅੱਗੇ, ਹਾਂਜੀ, ਕੰਢੀ ਦੇ ਵਿੱਚ ਬਾਜਰਾ ਮੱਕੀ ਹੁੰਦੀ ਸੀ, ਅੱਛਾ ਜੀ, ਪਹਿਲੀਆਂ ਪਹਿਲੀਆਂ, ਅੱਛਾ, ਬੇਅੰਤ ਹੁੰਦੀ ਸੀ ਠੀਕ ਹੈ, ਛੋਲੇ ਜੀ, ਬੇਰੜਾ, ਹੋਰ ਚੀਜ਼ਾਂ, ਸਰੋਂ, ਖਰਚਾ ਬਹੁਤ ਹੁੰਦੇ ਸੀ ਸਾਨੂੰ, ਜਿੱਦਾਂ ਵੀ ਆਉਣਾ ਨਾ ਮੱਕੀ ਆ ਰਹੇ ਜਾਣੀ ਬਾਜਰਾ ਹੀ ਹੁੰਦਾ, ਠੀਕ ਹੈ, ਬਾਜਰਾ ਜਾਂ ਤਿਲ ਬਹੁਤ ਹੁੰਦੇ ਸੀ, ਅੱਛਾ ਤਿਲ ਵੀ ਹੁੰਦੇ ਸੀ, ਬਹੁਤ ਠੀਕ, ਅੱਛਾ, ਅਤੇ ਬਾਕੀ ਮਸਰ ਬਹੁਤ ਹੁੰਦੇ, ਅੱਛਾ ਜੀ, ਅਤੇ ਬਾਕੀ ਜਿਹੜੇ ਬੁੜੇ ਤੇ ਸਾਡੇ, ਹਾਂਜੀ, ਉਹਨਾਂ ਨੇ ਥੋੜ੍ਹੀ ਬਹੁਤੀ ਕਿਸੇ ਨੇ ਕਮਾਤੀ ਇੱਧਰ ਬੀਜੀ ਹੋਈ ਹੈ ਜੀ, ਲੋਕ ਨਾਲਾਂ ਕਿਸੇ ਨੇ, ਅੱਛਾ, ਮੋਹਰੇ ਜ਼ਿਆਦਾ ਇਹ ਬੀਜ, ਅੱਛਾ ਜੀ, ਇਹੋ ਹੁੰਦਾ ਸਾਡੇ ਬਾਅਦ ਬਹੁਤ ਹੁੰਦੇ ਰਹੇ, ਤਿਲ ਤਾਂ ਮਾਂ ਬਹੁਤ ਹੁੰਦੇ ਸੀ ਠੀਕ ਹੈ ਜੀ। ਤਾਂ ਫਿਰ ਬਾਪੂ ਜੀ ਕਦੀ ਵਿਆਹ ਵੀ ਦੇਖਿਆ ਮੁਸਲਮਾਨਾਂ ਦੇ, ਗਏ ਆਪਣੇ ਬਾਪੂ ਜੀ ਨਾਲ ਆਪਣੇ ਬਜ਼ੁਰਗਾਂ ਨਾਲ, ਅਸੀਂ ਤੁਹਾਨੂੰ ਮੈਂ ਉਹ ਵੀ ਦੱਸਣ ਲੱਗਾ, ਹਾਂਜੀ, ਜਿਸ ਬਾਗ ਦਾ ਨਾ ਆਪਣੇ ਖਾਣ ਪੀਣ ਦਾ ਰੋਟੀ ਪਾਣੀ ਬੁੜਿਆਂ ਨੇ ਉਹ ਚੋਕਣਾ, ਅੱਛਾ ਜੀ, ਰਸ ਕਾਢਣੀ ਜੱਟਾਂ ਨਾਲ ਜੀ, ਸਾਨੂੰ ਉਹਨਾਂ ਨੇ ਮੈਲ ਦੇਣੀ, ਅੱਛਾ ਜੀ, ਸਾਨੂੰ ਚੌਲ ਨਾ ਸਮਝਦੇ ਜੀ, ਮੁਸਲਮਾਨਾਂ ਦੇ ਵਿਆਹ ਦੀ ਗੱਲ ਪੁੱਛਦੇ ਨਹੀਂ, ਜਿਹੜੀ ਗੱਲ ਕਰਦੇ ਜੀ ਜੀ, ਚੌਲ ਨਾ ਸਮਝਦੇ, ਹਾਂਜੀ, ਚੌਲ ਨਾ ਮਿਲਦੇ, ਫਿਰ ਉਹ ਵਿੱਚ ਬਾਜਰਾ ਪਾ ਲੈਣਾ, ਤਾਂ ਅਸੀਂ ਉਹ ਜਿਹੜੀ ਸਾਡੀ ਖੁਰਾਕ ਸੀ ਨਾ ਜੀ, ਇਸ ਤਰ੍ਹਾਂ ਗਰੀਬੀ ਹਾਲਾਤ ਵਿੱਚ, ਹਾਂਜੀ, ਚਲੋ ਪਹਿਲੇ ਟਾਈਮ ਵੀ ਬਹੁਤ ਮਾੜੇ ਸੀਗੇ ਜੀ, ਜਿਹੜੇ ਵਿਆਹ ਦੀ ਗੱਲ ਹੈ, ਹਾਂਜੀ, ਅਸੀਂ ਸਾਡੇ ਨਾਨਕੇ ਠਠਿਆਲੀ ਹਾਂ, ਅੱਛਾ ਜੀ, ਉੱਥੇ ਮੁਸਲਮਾਨ ਜਿਹੜੇ ਤੇ ਕੁਮਾਰ ਦੇ, ਅੱਛਾ, ਠਠਿਆਲੀ, ਠਠਿਆਲਾ ਢਾਹਾ, ਅੱਛਾ ਜੀ, ਸਾਡੇ ਨਾਨੇ ਨੇ ਸਾਨੂੰ ਲੈ ਜਾਣਾ, ਮੈਨੂੰ ਤਾਂ ਪਤਾ ਸਾਰਾ ਜੀ, ਅਤੇ ਅਸੀਂ ਵਿਆਹ ਦੇ ਵਿੱਚ ਵੀ ਚੌਲ ਬਾਲ ਲੈਣੇ, ਵਿੱਚ ਮੀਟ ਪਾਉਣਾ, ਅੱਛਾ ਜੀ, ਬਕਰੀਦ ਰੱਖ ਲਓ ਜਾਂ, ਹਾਂਜੀ, ਉਹਨਾਂ ਦੀ ਬਕਰੀਦ ਹੁੰਦੀ ਸੀ, ਬਕਰੀਦ ਵਿੱਚ ਕਰ ਲੈਣਾ, ਵਿਆਹ ਦੇ ਵਿੱਚ ਜਿਹੜੇ ਨਾ ਇਹਨਾਂ ਦਾ ਜਿਹੜਾ ਵਿਆਹ ਦਾ ਔਰ ਸਾਡੇ ਵਿਆਹ ਦਾ ਨਾ, ਹਾਂਜੀ, ਬਹੁਤ ਅਪੋਜਿਟ, ਠੀਕ ਹੈ ਜੀ, ਜੋ ਅਸੀਂ ਕਰਨੀ ਹਾਂਜੀ ਇਹਨੀ ਨਹੀਂ ਕਰਨੀ, ਠੀਕ, ਅਸੀਂ ਸੱਜੇ ਹੱਥ ਨਾਲ ਰੋਟੀ ਖਾਣੀ ਆ, ਹੁਣ ਵੀ ਜਿਹੜੇ ਅਸਲੀ ਮੁਸਲਮਾਨ ਉਹ ਖੱਬੇ ਨਾਲ ਖਾਣ, ਠੀਕ ਹੈ ਜੀ। ਬਾਪੂ ਜੀ ਆਲੇ ਦੁਆਲੇ ਜਿਹੜੇ ਮੁਸਲਮਾਨਾਂ ਦੇ ਪਿੰਡ ਸੀ, ਉਹ 'ਚ ਕਹਿੰਦੇ ਕਹਾਂ ਦੇ ਬੰਦੇ ਦਾ ਕੀ ਕੋਈ ਸੀਗਾ, ਰਸੂਖਦਾਰ ਬੰਦੇ ਦਾ ਕੌਣ ਸੀ, ਰਸੂਖਦਾਰ ਇੱਕ ਮੋਹਰਾਂ ਦੇ ਇੱਕ ਜੋਗਿਆਲ ਹੈ, ਅੱਛਾ ਜੀ, ਜੋਗਿਆਲ ਨੂੰ ਬੋਲਾ ਕਰਕੇ ਸਾਬਦੇ ਤੇ ਬੋਲਾ, ਹਾਂ, ਅੱਛਾ, ਰਹਿਮਤ ਅਲੀ ਦਾ ਉਹਦਾ ਨਾਮ, ਅੱਛਾ, ਰਹਿਮਤ ਅਲੀ ਸੀ ਨਾਮ ਸੀ, ਬਹੁਤ ਮਸ਼ਹੂਰ ਤਾਂ, ਅੱਛਾ, ਉਹਦੇ 80 ਕਿੱਲੇ ਤੇ ਜ਼ਮੀਨ ਦੇ, ਹਲਟ ਤਾਂ ਨਹੀਂ ਵੀ ਦੇਖਿਆ ਹੋਣਾ, ਹਲਟ ਤਾਂ ਮੈਂ ਦੇਖਿਆ, ਅੱਛਾ, ਮਗਰੋਂ ਆ ਕੇ, ਠੀਕ ਹੈ ਜੀ, ਹਲਟ ਲਾਇਆ ਉਹਨਾਂ ਟਾਈਮਾਂ 'ਚ, ਅੱਛਾ, ਸਕੂਲ ਆਇਆ, ਅੱਛਾ, ਰਹਿਮਤ ਅਲੀ ਨਾਂ ਸੀ ਉਹਦਾ, ਘੋੜੀ ਰੱਖੀ ਸੀ ਉਹਨੇ, ਘੋੜੀ ਰੱਖੀ ਤੀ, ਅੱਛਾ, ਬਹੁਤ ਉਹਦੇ ਤੇ ਜਿਹੜੇ ਪੈਸਾ ਧੇਲਾ ਤਾਂ ਉੱਥੇ ਦੇ ਜੋਗਿਆਲ ਦੇ, ਠੀਕ ਹੈ ਜੀ, ਬਹੁਤ ਤਕੜਾ ਬੰਦਾ, ਹਾਂ, ਜਿਹੜੇ ਜੋਗਿਆਲ ਦੇ ਸੀਗੇ ਇਹ ਸਾਰੇ ਗੁੱਜਰ ਬਰਾਦਰੀ ਸੀ, ਗੁੱਜਰ ਸੀਗੇ, ਗੁੱਜਰ ਮੁਸਲਮਾਨ, ਗੁੱਜਰ ਮੁਸਲਮਾਨ ਸੀ, ਤਾਂ ਇਹ ਜ਼ਿਆਦਾ ਖੇਤੀ ਕਰਦੇ ਹੁੰਦੇ, ਖੇਤੀ, ਖੇਤੀ, ਅੱਛਾ,
मन गए उन्हां दी गल मन गए तां फिर बप्पू जी संताली वेले की होया जदों संताली होई आ साडे आले आले दुआले बहुत पिंड सी मुसलमानां दे इह फिर किद्दां उठ के गए जां इन्हां नूं किद्दां पता लगा कि हुण असीं जाणा जां की बणिया फिर उह दस्सो सानूं इन्हां दा इस तरां होया जी साडे बुढ़िया माता कहण लगियां ते हल्ले बोलण लगे अच्छा घरां दे विच साडे परले पासे कच्चे मकान होंदे ते पंज अच्छा डर गए मुसलमाना ने बढ़ देना अच्छा फिर इन्होंने हुक्म ला इन्होंने हुक्म ला जी संत बखतौर सिंह ने होर जेड़े मोरी संत बखतौर सिंह किथे बीरोवाल दा था अच्छा मेहंदीपुर रहिंदा जी एक एक पर्चा बनाओ अच्छा एक एक कुर्बान थानू क्या इन्होंने इन्हें बुढ़िया नु अच्छा बुढ़िया नु बुढ़िया नु क्या अच्छा इन्होंने फिर सारे बना लाए रेख ने अच्छा कोई चीज संताली तो पहला दी गल है यानी कि जिदन हल्ले बोलने थे अच्छा उदन दो चार दिन पहला अच्छा उदन पहला फिर इन्हां दा जिहड़ा जी इकट्ठ होया जी जाड़ले तुसीं उधर गए हैं जाड़ला साहिब सारा घूमिया जी मैं हां जी जाड़ले स्कूल दे विच इन्हां दा इकट्ठ होया अच्छा सारिआं दा ठीक उधर इन्हां दा जिहड़ा इकट्ठ सीगा उत्थे होया राहों मुसलमानां दा मुसलमानां अच्छा उन्हें रख लई एक तरीक का फर्क पै गया अच्छा नहीं मुसलमान बहुत है अच्छा साडे तो हिंदू का कुछ भी ना ठीक शाह वेला भी ना अच्छा उन्हें 15 तरीक रख लई मुसलमाना ने अच्छा इन्हें 14 रख लई इन्हें 14 नू हल्ला बोल दिता मीरपुर हाँ मीरपुर अग लगी सी कुफिया नू अग लगा हाँ मीरपुर जट्टां जी जी मीरपुर जट्टां नू अग लगी सी पहले इन्होंने अच्छा उत्थे लाई उत्थे इन्होंने उत्थे अग लाई पहला जी पेशावर रावल पिंडी पर रहिंदे ना अच्छा जी असि उधर भी भेज दिंदे साडे बंदिआं नूं ना अच्छा एक इन्हां ने कही सी गल इह संत बखतौर सिंह ने अच्छा इन्हां नूं हां मुसलमानां नूं मुसलमानां जो अहमद नूं कहा था अब्दुलमान हां जी राउ दा अच्छा जी ओनूं कहा था अच्छा ਉਹਨੂੰ ਫਿਰ ਕਿਹਾ ਵੀ ਅਸੀਂ ਕਾਹਨੂੰ ਇਣ ਭਰਨੀ ਜੀ ਹੁਣ ਫਿਰ ਹੱਲਾ ਬੋਲ ਦਿੱਤਾ ਇਹਨਾਂ ਨੇ ਸੰਤਾਂ ਨੇ ਸੰਤਾਂ ਨੇ ਅੱਛਾ ਕੀ ਕਹਿੰਦੇ ਅਸੀਂ ਨਹੀਂ ਕਰਨੀ ਹੈਗੀ ਪਹਿਲਾਂ ਰਜਾਮੰਦੀ ਹੋ ਗਈ ਤੇ ਅੱਛਾ ਰਜਾਮੰਦੀ ਦੇ ਬਾਵਜੂਦ ਉਹਨੇ ਕਿਹਾ ਕਹਿ ਤਰੀਕ ਰੱਖੀ ਆ ਜੀ ਤੇ 15 ਨੂੰ ਕਿਸੇ ਨੂੰ ਕਹਿਣਾ ਨਹੀਂ ਠੀਕ ਹੈ ਇਹਨੀ 14 ਨੂੰ ਬੋਲ ਦਿੱਤਾ ਅੱਛਾ ਇੱਕ ਦਿਨ ਪਹਿਲੇ ਹੱਲਾ ਬੋਲ ਦਿੱਤਾ ਇਹਨਾਂ ਨੇ ਠੀਕ ਹੈ ਜੀ ਇੱਧਰ ਲੈਣਾ ਬੋਲ ਤੁਹਾਡੇ ਜੋਗੇਵਾਲ ਨਾਲ ਹੀ ਆ ਪਿੰਡ ਛੋਟੇ ਹੋਏ ਇੱਥੇ ਬਹੁਤ ਕਤਲੋ ਗਾਰਤ ਹੋਈ ਹੈ ਇੱਥੇ ਬਹੁਤ ਹੋਈ ਇੱਥੇ ਦਾ ਹੱਲੇ ਦੇ ਬਾਰੇ ਸਾਨੂੰ ਕੁਛ ਪਤਾ ਜੋਗੇਵਾਲ ਦੇ ਹੱਲੇ ਦਾ ਜੋਗੇਵਾਲ ਐ ਨਹੀਂ ਸਾਡੇ ਜੱਟਾਂ ਦਾ ਪਿੰਡ ਵਾ ਜੀ ਇੱਧਰ ਤੇ ਵੀ ਹੈਗੇ ਦੋ ਜੱਟਾਂ ਦੇ ਲੁੱਟ ਖਸੁੱਟ ਨੂੰ ਹੋ ਗਏ ਅੱਛਾ ਕੋਈ ਬੋਲਦ ਖੋਲ ਅੱਛਾ ਜੀ ਕੋ ਕੁਝ ਕੋ ਗੱਡਾ ਲਿਆ ਕੋ ਕੁਝ ਇਹ ਮੁਸਲਮਾਨ ਹੋਇਆ ਮੋਰੇ ਉਹਨੂੰ ਵੱਢ ਦਿੱਤਾ ਅੱਛਾ ਜੀ ਤਾਂ ਤੁਹਾਡਾ ਜ਼ਿਆਦਾ ਬੜਾ ਕੈਂਪ ਇੱਥੇ ਬੱਦੀ ਲੱਗਾ ਸੀ ਬੱਦੀ ਲੱਗੇ ਸਰ ਇੱਕ ਬੜਾ ਚੌ ਲੱਗਾ ਸੀ ਤਾਂ ਤੁਹਾਡੇ ਜਿਹੜੇ ਪਿੰਡ ਦੇ ਆਲੇ ਦੁਆਲੇ ਪਿੰਡ ਦੇ ਉਹ ਸਾਰੇ ਬੱਦੀ ਗਏ ਸੀਗੇ ਸੀ ਬੱਦੀ ਕੈਂਪ ਸਾਡੇ ਨਹੀਂ ਇਹ ਮਜੋੜ ਗਿਆ ਅੱਛਾ ਰੂਣੋ ਵੀ ਵੱਢ ਦਿੱਤੇ ਤੇ ਅੱਛਾ ਰੂਣੋ ਵੀ ਹੱਲਾ ਹੋਇਆ ਸੀ ਹਾਂ ਜੋਗੇਵਾਲ ਤਾਂ ਬਹੁਤ ਕਤਲੋ ਗਾਤ ਹੋਈ ਸੀ ਜੋਗੇਵਾਲ ਜੋਗੇਵਾਲਾ ਰੂਣੋ ਜ਼ਿਆਦਾ ਰੂਣੋ ਜ਼ਿਆਦਾ ਹੋਇਆ ਹੈ ਰੂਣੋ ਤਾਂ ਉਹਦਾ ਬਹੁਤਾ ਬੜਾ ਪਿੰਡ ਨਹੀਂ ਰੂਣੋ ਦੀ ਵੀ ਮੈਂ ਕੀਤੀ ਛੋਟਾ ਹੀ ਪਿੰਡ ਆ ਬਹੁਤਾ ਪਿੰਡ ਛੋਟਾ ਹੀ 6 ਜੇ ਤੇ ਪੁਰਾਣਾ ਬੰਦਾ ਕੋਈ ਨਹੀਂ 6 ਜੇ ਤੇ ਹੀ ਆ ਉਹ ਬਾਬਾ ਟਾਈਮ ਹੀ ਹੋ ਗਈ ਹਾਂਜੀ 6 ਜੇ ਤੇ 5 4 ਕਈ ਆ ਠੀਕ ਹੈ ਪ੍ਰਕਾਸ਼ੀ ਕਰੂੰ ਤਾਂ ਫਿਰ ਬਾਪੂ ਜੀ ਕੋਈ ਤੁਹਾਡੀ ਸੂਰਤ ਦੇ ਵਿੱਚ ਕੋਈ ਮੁੜ ਕੇ ਵੀ ਆਇਆ ਆਲੇ ਦੁਆਲੇ ਦੇ ਪਿੰਡਾਂ ਦਾ ਕੋਈ ਮੁਸਲਮਾਨ ਆਪਣਾ ਪਿੰਡ ਦੇਖਣ ਜਾਂ ਮਿਲਣ ਕਿਸੇ ਨੂੰ ਸਾਡੇ ਕੋਲ ਨਹੀਂ ਬਾਪੂ ਜੀ ਕੋਈ 47 ਤੋਂ ਪਹਿਲਾਂ ਦੀ ਕੋਈ ਏਦਾਂ ਦੀ ਗੱਲ ਜਿਹੜੀ ਤੁਹਾਨੂੰ ਕੋਈ ਚੇਤਾ ਹੋਵੇ ਆਪਸ ਦੇ ਵਿੱਚ ਪਿਆਰ ਮੁਹੱਬਤ ਵਾਲੀ ਕਿ ਕਿਸੇ ਨਾ ਕਿਸੇ ਨੇ ਜਿੱਦਾਂ ਕਿਸੇ ਕੋਈ ਕਿਸੇ ਦੀ ਇੱਜ਼ਤ ਰੱਖ ਲੈਂਦਾ ਜਾਂ ਕੋਈ ਕਿਸੇ ਦੀ ਗੱਲ ਦਾ ਮਾਣ ਰੱਖ ਲੈਂਦਾ ਕੋਈ ਏਦਾਂ ਦੀ ਗੱਲ ਮੁਸਲਮਾਨਾਂ ਨਾਲ ਜਾਂ ਆਪਸ ਦੇ ਵਿੱਚ ਮੁਸਲਮਾਨਾਂ ਦੀਆਂ ਦੋ ਲੜਕੀਆਂ ਸਾਡੇ ਜੱਟਾਂ ਨੇ ਇੱਕ ਮਾਂ ਇੱਕ ਧੀ ਅੱਛਾ ਲਿਆ ਕੇ ਜਿੱਥੇ ਸਾਡਾ ਰਵਿਦਾਸ ਮੰਦਰ ਹੈ ਅੱਛਾ ਉੱਥੇ ਨੂੰ ਲੈ ਕੇ ਗਿਆ ਆ ਬੱਗੂ ਲਾਲੋਦਿਆਂ ਨੇ ਉਹ ਲੈ ਕੇ ਗਿਆ ਉਹ ਕੁੜੀ ਕਹਿੰਦੀ ਮਾਂ ਤੂੰ ਚੱਲੀ ਕਹਿੰਦੀ ਧੀਏ ਬਸ ਤੇਰਾ ਮੇਰਾ ਇੰਨਾ ਉਹਦੇ ਪੇ ਨੂੰ ਪਤਾ ਲੱਗ ਗਿਆ ਫਿਰ ਅੱਛਾ ਜਿਹੜਾ ਲਈ ਚੱਲ ਅੱਛਾ
ਉਹ ਕੁੜੀਆਂ ਨੂੰ ਨਾ ਪੱਦੀ ਛੱਡ ਕੇ ਆ। ਅੱਛਾ ਉਹਦਾ ਪੇਜ ਆਣ ਕੇ ਉਹ ਮੁੰਡੇ ਕੋਲ ਛਡਾ ਕੇ ਬੰਦੇ ਕੋਲ ਛਡਾ। ਅੱਛਾ ਦੋਨੋਂ ਮਾਮਾ ਧੀਆਂ ਨੂੰ ਮਾਮਾ ਧੀਆਂ ਨੂੰ ਉੱਥੇ ਕੈਂਪ 'ਚ ਕੈਂਪ 'ਚ ਛੱਡ ਕੇ ਆਇਆ ਹੈ। ਠੀਕ ਹੈ ਆਹੋ ਕਾਫੀ ਕੁਛ ਹੋਇਆ ਇੱਦਾਂ ਰਹਿਮਤ ਵੀ ਹੋਈ ਹੈ। ਹਾਂਜੀ ਬਾਕੀ ਗੱਲ ਇਹ ਹੈ ਜੀ ਇਹ ਵੀ ਨੋਟ ਕਰ ਲਓ ਹਾਂਜੀ ਵੀ ਜਿਹੜੇ ਅੰਗਰੇਜ਼ 47 ਦੇ ਪਹਿਲਾਂ ਜੀ ਇੱਥੇ ਹਿੰਦੁਸਤਾਨ 'ਚ ਗਏ ਜੀ ਉਹ ਮੈਂ ਖੁਦ ਦੇਖ ਕੇ ਸਾਡੇ ਪੁਰਾਣੀ ਘਰੀ ਹਾਂਜੀ ਸਾਡੀ ਮਾਤਾ ਨੇ ਉਹਨਾਂ ਨੂੰ ਚਾਹ ਪਾਣੀ ਫੱਟੇ ਰੱਖ ਰੱਖ ਕੇ ਗੱਡੀਆਂ ਬਾਹਰ ਕੱਢਦੇ। ਤੁਸੀਂ ਅੰਗਰੇਜ਼ ਦੇਖੇ ਹੋਏ ਅੰਗਰੇਜ਼ ਦੇਖੇ? ਠੀਕ ਹੈ ਜੀ। ਇਹ ਸੀਗੇ ਜੀ ਸਾਡੇ ਨਾਲ ਬਜ਼ੁਰਗ ਪਿੰਡ ਧੌਲਾਂ ਤੋਂ ਸੀਤਾ ਰਾਮ ਜੀ। ਬਾਕੀ ਜਿੰਨੀ ਕੁ ਦਿਨਾਂ ਜਾਣਕਾਰੀ ਸੀ ਤੁਹਾਡੇ ਸਾਹਮਣੇ ਰੂਬਰੂ ਕਰਤੀ ਆ। ਬਾਕੀ ਹੋਰ ਬਜ਼ੁਰਗ ਲੈ ਕੇ ਵੀ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ ਜੀ। 47 ਦੇ ਗਵਾਹ ਜਿੰਨੇ ਵੀ ਆ ਜੋ ਵੀ ਉਹਨਾਂ ਨੇ ਆਪਣੀ ਅੱਖੀਂ ਦੇਖਿਆ ਆ ਉਹ ਸਾਡੇ ਸਾਹਮਣੇ ਬਿਲਕੁਲ ਵੀ ਰੂਬਰੂ ਕਰਾਂਗੇ ਜੀ। ਹੁਣ ਇਜਾਜ਼ਤ ਦਿਓ ਜੀ। ਤੁਹਾਡਾ ਆਪਣਾ ਅਜੇਪਾਲ ਸਤਿ ਸ਼੍ਰੀ ਅਕਾਲ ਅਦਾਬ ਨਮਸਤੇ।